हे गुरु जी, मैं मूर्ख की केतक बात है, कोट पराधी तरियारे। मैं मूर्ख की केतक बात है, कोट पराधी तरियारे। गुर नानक जिन सुनिया पेख्या, से फिर गर पास ना परियारे। जे कोई पूछे मेरे मन तो जी तैनु कौन प्यारा, जे को पूछे मेरे मन तो तैनु कौन प्यारा। गुर नानक, गुर नानक कुका, कबीर के सो कुकिए ना सोइए आसार। रात दिसब को कुकने, कबहू सुने पकार। गुर नानक, गुर नानक कुका, जेड़ा भव जल तारण हार। आया संग तेजी रब नानक बन के, आया संग ते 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 रब नानक बन के, रब नानक बन के, रब नानक बन के, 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 आया संग ते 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 रब नानक बन के, फिर तो प्रभ आया परिया तो धरनाए। नानक जी प्रभु बेनती अपनी भक्ति लाए, पूरा प्रभ आराध्या पूरा जाका नाओ। नानक पूरा पाया पूरे के गुण गाओ, परम सत्कार योग गुरु रूप गुरु खालसा साध संगत जी, सारी संगत, सतगुरु श्री गुरु ग्रंथ साहिब महाराज जी जग दी जोत है, सारे नु हुक्म है, सब सिखन को हुक्म है,
ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਸਤਿਗੁਰਾਂ ਦਾ ਕੋਟ ਕੋਟ ਧੰਨਵਾਦ ਹੈ। ਅਤੇ ਪ੍ਰੇਮ ਦੇ ਨਾਲ ਸਾਰੀ ਸੰਗਤ ਆਪੋ ਆਪਣੀ ਰਸਨਾ ਨੂੰ ਕਰੋ ਪਵਿੱਤਰ, ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪੋ ਆਪਣੀ ਹਾਜ਼ਰੀ ਲਗਵਾਵੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਪਰਉਪਕਾਰ ਕੀਤਾ, ਸੰਤ ਮਹਾਂਪੁਰਸ਼ਾਂ ਨੇ ਪਰਉਪਕਾਰ ਕੀਤਾ। ਇਹ ਜਿਹੜਾ ਅਸਥਾਨ ਹੈ, ਸੰਤ ਬਾਬਾ ਹੀਰਾ ਦਾਸ ਜੀ ਮਹਾਂਪੁਰਸ਼ ਜਿਨ੍ਹਾਂ ਦਾ ਤਪ ਅਸਥਾਨ ਹੈ, ਉਹਨਾਂ ਤੋਂ ਬਰਸਾਏ ਮਹਾਂਪੁਰਸ਼ ਜਿਹੜੇ ਸੇਵਾ ਕਰ ਰਹੇ ਇਸ ਸਮੇਂ। ਮਹਾਂਪੁਰਸ਼ ਹੋਰ ਵੀ ਹੈ, ਪਰ ਸਾਧ ਸੰਗਤ ਸੰਤ ਮਹਾਂਪੁਰਸ਼ ਤਾਂ ਇੱਕ ਹੀ ਆ ਜਾਏ ਨਗਰ ਦੇ ਵਿੱਚ ਅਤੇ ਭਾਗ ਲੱਗ ਜਾਂਦੇ ਹੈ। ਇੱਥੇ ਤਾਂ ਸੰਗਤ ਜੀ, ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ, ਕਿਰਪਾ ਦੇ ਨਾਲ ਮਹਾਂਪੁਰਸ਼ਾਂ ਦਾ ਆਉਣਾ ਵੀ ਹੋਇਆ ਹੈ। ਦੂਰੋਂ ਦੂਰੋਂ ਮਹਾਂਪੁਰਸ਼ ਆਏ ਹੈ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ। ਕਿਉਂ? ਜਿਹੜੇ ਸੰਤ ਮਹਾਂਪੁਰਸ਼ ਆਉਂਦੇ ਆ, ਇਹਨਾਂ ਨੂੰ ਪਰਮਾਤਮਾ ਵਾਹਿਗੁਰੂ ਜੀ ਆਪ ਭੇਜਦੇ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਅਕਾਲ ਪੁਰਖ ਨੂੰ ਕਹਿੰਦੇ, ਹੇ ਅਕਾਲ ਪੁਰਖ ਜੀ, ਜਿਹੜੇ ਤੇਰੇ ਸੰਤ ਹੈ ਨਾ, ਉਹਨਾਂ ਦੇ ਭਾਗ ਬਹੁਤ ਚੰਗੇ ਹੈ। ਭਾਗ ਕਿਉਂ ਚੰਗੇ ਕਿਹਾ? ਕਿਉਂਕਿ ਸੰਗਤ ਜੀ, ਸੰਤ ਮਹਾਂਪੁਰਸ਼ਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਦਾ ਵਾਸਾ ਹੈ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਨੀ ਸੇਹੀਏ ਆਏ, ਸਫਲ ਤਿਨਾ ਕੇ ਕੰਮ। ਮਹਾਂਪੁਰਸ਼ਾਂ ਦਾ ਆਉਣਾ ਵੀ ਧਨ ਹੈ। ਅਤੇ ਜਿਹੜੇ ਸੰਤ ਫਕੀਰ ਆਉਂਦੇ ਆ ਸੰਸਾਰ 'ਤੇ, ਸੰਸਾਰ ਦਾ ਭਲਾ ਕਰਨ ਵਾਸਤੇ ਆਉਂਦੇ ਆ, ਜੇ ਸਰੀਰ ਕਰਕੇ ਚਲੇ ਵੀ ਜਾਣ, ਪਰ ਸਾਧ ਸੰਗਤ ਉਹਨਾਂ ਦੀ ਜਿਹੜੀ ਆਤਮਾ ਅਮਰ ਹੈ। ਅਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ, ਕਿਹੜੇ ਜਿਹੜੇ ਸੰਤ ਹੈ ਨਾ, ਉਹ ਨਾ ਜੰਮਦੇ ਨਾ ਮਾਰਦੇ ਸਾਧੂ, ਨਾ ਜੰਮਦੇ ਨਾ ਮਾਰਦੇ ਸਾਧੂ, ਨਾ ਜੰਮਦੇ ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਮਰਦੇ ਜੀ, ਨਾ ਜੰਮਦੇ ਨਾ ਮਰਦੇ ਜੀ, ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਮਰਦੇ ਸਾਧੂ, ਨਾ ਜੰਮਦੇ ਨਾ ਮਰਦੇ ਸਾਧੂ, ਜਨਮ ਮਰਨ ਦੋਹੂ ਮੈਂ ਨਹੀਂ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ ਹਰ ਸੋ ਲੈਣ ਮਨਾਏ। ਸੰਤ ਮਹਾਂਪੁਰਸ਼ ਸੰਗਤ ਜੀ ਜਨਮ ਮਰਨ ਤੋਂ ਰਹਿਤ ਹੁੰਦੇ ਹੈ। ਸੰਤਾਂ ਨੂੰ ਕੋਈ ਨਹੀਂ ਮਾਰ ਸਕਦਾ, ਜਿਹੜਾ ਰੱਬ ਦਾ ਨਾਮ ਜਪਦਾ ਹੈ, ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਬਸੇ ਮਨ ਮਾਹੇ। ਤੇ ਅੱਜ ਦਾ ਜੋ ਸਮਾਗਮ ਹੈ,
महापुरशां ने सतगुरु श्री गुरु ग्रंथ साहिब महाराज जी दे ओट आसरे आरंभ किया है। धन धन साहब, अज संगत जी 15 अखंड पाठ साहब के भोग भी पे है। ये जेड़ी बाणी है संगत जी की धुर की बाणी है, जेड़ा कलयुग कलयुग काली बदली चढ़ चढ़ पैण अंगियार, संत ना होते जगत में जल मरता संसार। जेड़ा बाणी का प्रवाह चलिया ना संगत जी, ओ कलयुग तत्तियां हवावां वाला ते ठंडी तेरी बाणी मालका, तत्तियां हवावां ओ कलयुग तत्तियां हवावां वाला ठंडी तेरी बाणी मालका, ओ कलयुग तत्तियां हवावां वाला ठंडी तेरी बाणी मालका, तत्तियां हवावां वाला ठंडी तेरी बाणी मालका, ओ कलयुग तत्तियां वाला ठंडी तेरी बाणी मालका। प्यारे जी ठंडी तेरी बाणी पालका, मेरे प्यारे ठंडी तेरी बाणी मालका, मेरे प्यारे ठंडी तेरी बाणी मालका, मेरे प्यारे ठंडी तेरी बाणी मालका, प्यारे ठंडी तेरी बाणी मालका, मेरे प्यारे ठंडी तेरी बाणी मालका। कलयुग तत्तियां हवावां नानक साज बखाना। साध संगत महापुरशां ने बाणी दा प्रवाह चलिया संगत दे भले वास्ते, बाणी तुर दरगाह दे विचों आई है। ते धन गुरु नानक साहब जी महाराज जी का ज्योति जो समाउणा, महापुरशां ने किवें महापुरशां ने समागम की आरंभता कीती होनी वड्डे महापुरखां ने, ते संतां ने उही सेवा आरंभ है। क्यों? गुरपी रांकी चकरी महाकरड़ी सुख सार। दो का मैं संगती गुरु नानक देव जी दे घर दे विच, एक ते प्रेम दे नाल आपां बाणी भी सुन सकते हैं, कीर्तन भी सुन सकते हैं, गुरु के लंगरां दे विच सेवा भी कर सकते हैं। तन मन धन सब सौंप गुरु को हुक्म मन्निया पाईए। धन गुरु नानक साहब जी महाराज चार अदासियां महाराज जी ने धारण कीतिया, सारे संसार नो तार के गुरु नानक देव महाराज जी करतारपुर दे विच पहुंचे है। करतारपुर दे विच जदों गुरु नानक देव महाराज जी आए है, महाराज जी की उम्र संगत जी उस समय 52 साल की है। 52 साल की उम्र है धन गुरु नानक देव महाराज जी की। जब करतारपुर के विच महाराज पहुंचे है, रावी के कंढे के उत्ते तप स्थान प्रगट किया है, ते सिख सेवादार शरदा भावना के नाल सेवा करते हैं। जो तप स्थान बनाया ना करतारपुर, ते संगता गुरु नानक साहब जी के दर्शन करने वास्ते आउंदियां,
ਨਾਲੇ ਸੰਗਤ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਦਰਸ਼ਨ ਕਰਨ ਆਉਣ ਤੇ ਨਾਲੇ ਕਹਿਣ ਉਹ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਬਸੇ ਸੰਤਨ ਕੇ ਪਾਸ ਕਰਤਾ ਬਸੇ ਸੰਤਨ ਕੇ ਪਾਸ ਸੰਗਤ ਜੀ ਕਰਤਾਰਪੁਰ ਦੀ ਧਰਤੀ ਦੇ ਉੱਪਰ ਧੁਰ ਕੀ ਬਾਣੀ ਦਾ ਸਿਮਰਨ ਹੁੰਦਾ ਹੈ, ਕੀਰਤਨ ਦੀ ਸੇਵਾ ਹੁੰਦੀ ਹੈ, ਹਰੀ ਜਸ ਹੁੰਦਾ ਹੈ ਤੇ ਇੱਕ ਦੇ ਇੱਕ ਗੁਰੂ ਨਾਨਕ ਦੇ ਮਹਾਰਾਜ ਜੀ ਦਾ ਸੇਵਾਦਾਰ ਹੈ, ਉਹਦਾ ਨਾਮ ਹੈ ਭਾਈ ਕਮਲੀਆ ਜੀ। ਭਾਈ ਕਮਲੀਆ ਜੀ ਦੀ ਡਿਊਟੀ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਨੇ ਗਊਆਂ ਦੀ ਸੇਵਾ ਲਾਈ ਹੋਈ ਹੈ, ਗਊਆਂ ਵੀ ਰੱਖੀਆਂ, ਮਹਾਂਪੁਰਸ਼ਾਂ ਨੇ ਵੀ ਰੱਖੀਆਂ। ਜਦੋਂ ਭਾਈ ਕਮਲੀਆ ਜੀ ਨੇ ਹਰ ਰੋਜ਼ ਨਿਤਨੇਮ ਦੀ ਸੇਵਾ ਹੈ, ਗਊਆਂ ਵਾਸਤੇ ਘਾਹ ਲੈ ਕੇ ਆਉਣਾ ਤੇ ਗੁਰੂ ਨਾਨਕ ਦੇ ਮਹਾਰਾਜ, ਇੱਕ ਪਿੱਪਲ ਦਾ ਦਰਖਤ ਵੀ ਬਣਿਆ ਹੋਇਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਿੱਪਲ ਦੀ ਛਾਂ ਦੇ ਥੱਲੇ ਮੰਜੀ ਦੇ ਉੱਤੇ ਬੈਠਣਾ ਤੇ ਸੰਗਤ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਭਾਈ ਕਮਲੀਆ ਜੀ, ਭਾਈ ਸਧਾਰਨ ਜੀ ਬੇਸ਼ੁਮਾਰ ਸਿੱਖ ਹੈ, ਸੰਗਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਰਸ਼ਨ ਕਰਦੀਆਂ ਤੇ ਭਾਈ ਕਮਲੀਆ ਜੀ ਇੱਕ ਦਿਨ ਗੁਰੂ ਆਪਾਂ ਕਿਉਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋਤੀ ਜੋ ਸਮਾਉਣ ਦਾ ਇਤਿਹਾਸ ਸੁਣਾਉਣਾ ਹੈ, ਮਹਾਂਪੁਰਸ਼ਾਂ ਨੇ ਹੁਕਮ ਕੀਤਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸਾਡੀ ਰਸਨਾ ਦੇ ਬੱਸ ਕੇ ਆਪੇ ਆਪਣੀ ਵਡਿਆਈ ਕਰਵਾ ਲੈਣ, ਸਾਡੇ ਬੱਸ ਦੀ ਗੱਲ ਨਹੀਂ ਹੈ ਗੁਰੂ ਨਾਨਕ ਦੇ ਗੁਣ ਗਾਉਣੇ, ਕਿਉਂ ਗੁਰੂ ਨਾਨਕ ਦੇਵ ਮਹਾਰਾਜ ਜੀ ਵਰਗਾ ਕੋਈ ਅਵਤਾਰ ਨਹੀਂ ਆ ਸਕਦਾ ਇਸ ਧਰਤੀ ਦੇ ਉੱਪਰ, ਜਿਨ੍ਹਾਂ ਨੇ ਕੇਵਲ ਤੇ ਕੇਵਲ ਉਸ ਨਿਰੰਕਾਰ ਵਾਹਿਗੁਰੂ ਦਾ ਹੀ ਨਾਮ ਜਪਾਇਆ, ਅਵਤਾਰ ਬੜੇ ਆ ਇਸ ਧਰਤੀ ਦੇ ਉੱਤੇ। ਸਾਰੇ ਸੰਗਤ ਜੀ ਪੂਜਣ ਯੋਗ ਹੈ, ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਲਾ ਦੀ ਗਿਣਤੀ ਨਹੀਂ ਲੱਗ ਸਕਦੀ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਧੰਨ ਗੁਰੂ ਨਾਨਕ ਸਾਹਿਬ ਜੀ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਪਾਂ ਨਾਮ ਵੀ ਧਿਆਈਏ ਤਾਂ ਵੀ ਸੰਗਤ ਜੀ ਸਾਡਾ ਭਲਾ ਹੋ ਜਾਣਾ। ਜੇ ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਨ੍ਹਾਂ ਨੇ ਉਸ ਸਮੇਂ ਦਰਸ਼ਨ ਕੀਤੇ ਸੰਗਤ ਜੀ, ਉਹਨਾਂ ਦਾ ਵੀ ਭਲਾ ਹੋਇਆ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਣੇ ਕੰਨਾਂ ਦੇ ਨਾਲ ਵਡਿਆਈ ਸੁਣ ਲਈ ਉਹਨਾਂ ਦਾ ਵੀ ਭਲਾ ਹੁੰਦਾ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਣ ਸੁਣਿਆ, ਆਪਾਂ ਸੁਣ ਰਹੇ, ਗੁਰੂ ਨਾਨਕ ਜਿਣ ਸੁਣਿਆ ਪੇਖਿਆ, ਸੇ ਫਿਰ ਗਰਪਾਸ ਨਾ ਭਰਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਭਾਈ ਕਮਲੀਆ ਜੀ ਤੇ ਮਹਾਰਾਜ ਜੀ ਦੇ ਕੋਲ ਆਗਿਆ ਲੈ ਕੇ ਨਾ ਘਾਹ ਲੈਣ ਵਾਸਤੇ ਗਏ ਜੰਗਲ ਦੇ ਵਿੱਚ। ਜਦੋਂ ਘਾਹ ਲੈਣ ਵਾਸਤੇ ਗਏ ਤੇ ਘਾਹ ਦੀ ਤਿਆਰੀ ਹੱਥ ਦੇ ਵਿੱਚ ਦਾਤੀ ਫੜੀ ਹੋਈ ਹੈ, ਘਾਹ ਵੱਢਣਾ, ਜਦੋਂ ਭਿਆਨਕ ਜੰਗਲ ਦੇ ਵਿੱਚ ਪਹੁੰਚੇ ਭਾਈ ਕਮਲੀਆ ਜੀ ਤੇ ਉੱਥੇ ਤਿੰਨ ਰਿਸ਼ੀ ਮਿਲੇ, ਜਿਵੇਂ ਆਹ ਮਹਾਂਪੁਰਸ਼ ਬੈਠੇ ਹੈ, ਤਿੰਨ ਰਿਖੀ ਮਿਲੇ ਹੈ। ਉਹ ਰਿਖੀ ਪੁੱਛਦੇ, ਕਹਿੰਦੇ ਸਿੱਖਾ ਤੂੰ ਕਿੱਥੋਂ ਆਇਆ? ਕਹਿੰਦਾ ਜੀ ਮੈਂ ਕਰਤਾਰਪੁਰ ਦੇ ਵਿੱਚੋਂ ਆਇਆ। ਆਪ ਜੀ ਦਾ ਗੁਰੂ ਕੌਣ ਹੈ? ਤੇ ਉਹ ਸਿੱਖ ਕਹਿੰਦਾ ਮੇਰਾ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੈ।
गुरु नानक देव महाराज जी का मैं सिख है, मैं उन्होंने दिन रात सेवा दे विच रहिंदा है। तो रिखी कहिंदे असी भी नानक तपे नूं लभदे हैं, असी भी गुरु नानक देव महाराज नूं मिलना है। और रिखी कहिंदे सिखा इस तरह कर साडा सुनेहा पहुंचा दूंगा गुरु नानक देव महाराज जी दे कोल। कहिंदे जे मेरा गुरु मेरे उत्ते बख्शिश करे फिर मैं सुनेहा लै जूंगा आप जी का। और रिखिया ने संगत जी तीन रिखी है, एक ढीम दिती। ए ओ साखी सुना रहे हैं, धन गुरु अंगद दे महाराज खडूर साहब की धरती दे विराजमान है। जदों खडूर साहब की धरती दे गुरु अंगद अठ पाशे दे चरण पाए, खडूर साहब की धरती दे एक हरिमंदर साहब डिठे सबे थाव नहीं तुद जिहा। हरिमंदर साहब भी संगत जी अठ पाशे दे चरण पाए है, खडूर साहब की धरती दे भी अठा पाशे चरण पाए है। जदों खडूर साहब की धरती दे गुरु अंगद देव महाराज जी ने भाई बाला जी नूं कोल बिठाया, कहिंदे बाला जी तुसीं गुरु नानक देव महाराज जी की संगत की है, उन्हां दी जीवनी लिखवावो, जिहनूं आपां बाले वाली साखी कहिंदे आ। बाला जी ने धन बाला जी ने सारियां जो गुरु नानक देव महाराज जी ने कला दिखाली बचपन तो लैके सारी लिखवा दित्ती हैं साखियां। ते फिर भाई बाला जी ने हथ जोड़ लै, गुरु अंगद देव महाराज सच्चे पातशाह जी वे बाकी सारी मैं कथा आप जी लिखवा दित्ती, पर जदों गुरु नानक देव महाराज जी ने सचखंड जाना सी ना उस समय मैनू तलवंडी भेज दिता है करतारपुर दे विचों, महाराज कृपा करो आप जी कृपा करो सचखंड गुरु नानक साहब जी किवें गए। धन गुरु अंगद देव महाराज जी कहिंदे बाला जी जदों महाराज जी ने सचखंड जाना सी सानू भी पांच पैसे रख के मत्था टेक के सानू अपना रूप दे के सानू खडूर साहब की धरती का हुक्म कर दिता सी, असीं खडूर साहब आ गए। पे महाराज धन बाला जी कहिंदे सच्चे पातशाह वे सचखंड का इतिहास कौन सुनाऊगा। धन गुरु अंगद देव महाराज जी कहिंदे असीं भी आ गए सी, तुसीं तलवंडी चल गए सी, सचखंड जाण दा इतिहास बाबा बुढ़ा जी सुनाउणगे। ये उस समय हाजिर सी धन बाबा बुढ़ा जी जिन्हां नूं गुरु नानक देव महाराज जी दे घर दे विचों संगत जी ब्रह्म ज्ञानी दा दर्जा प्राप्त है, छे गुरु साहिबान दे दर्शन कीते है, एक भाई कन्हैया जी नूं ब्रह्म ज्ञानी दा दर्जा प्राप्त है। ब्रह्म ज्ञानी को खोजिया महेश्वर, नानक ब्रह्म ज्ञानी आप परमेश्वर। ऐहो जे महापुरशां नूं संगत जी शिव जी खोजदा है फिरदा, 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 खोजदा है फिरदा, शिव जी खोजदा है फिरदा, शिव जी खोजदा है फिरदा, ब्रह्म ज्ञानी शिव जी खोजदा है फिरदा ब्रह्म ज्ञानी रो, शिव जी खोजदा है फिरदा ब्रह्म ज्ञानी रो, खोजदा है फिरदा ब्रह्म ज्ञानी रो, ओ शिव जी खोजदा है फिरदा ब्रह्म ज्ञानी रो। ब्रह्म ज्ञानी को खोजे महेश्वर, नानक ब्रह्म ज्ञानी आप परमेश्वर। धन गुरु अंगद देव महाराज जी कहिंदे बाला जी सचखंड जदों गुरु नानक साहब जी ज्योति जोत समाए बाबा बुढ़ा जी कोल विराजमान सी ये सुनाउणगे। धन बाबा बुढ़ा जी ने फिर उस साखी जदों लिखवाई ना सचखंड जाण दी, बाले वाली संगत जी साखी पढ़िया करो ते अखीर ते साखी आउंदी ओही सुनाउणा जो असी भी उहदे विच सरवण कीता है। धन गुरु ग्रंथ साहिब महाराज कृपा करन किवें उहनां ने रसना दे बस के बिड़िया, ये महाराज जी दी मौज है।
जो धन गुरु अंगद देव महाराज जी धन बाबा बुढ़ा जी फिर सचखंड जाने का इतिहास सुनाने लगे है। धन बाबा बुढ़ा जी कहते सच्चे पातशाह जदों भाई कमलिया जी घा की पंड लैन वास्ते गए रिखी मिले है, रिखिया ने ढीम दिती है और रिखी कहते नानक तब्बे नूं साडा सुनेहा दे दे सिखा साडा लै के सुनेहा लजामी गुरु नानक तई पचामी सिखा लै के सुनेहा जामी साडा लेके सुनेहा जामी गुरु नानक तई बचामी साडा लेके सुनेहा जामी गुरु नानक तई बचामी नानक तई बचावी सतगुरु नानक तई बचावी गुरु नानक तई नानक तई पचावी गुरु नानक तई पचावी सिख लै के सुनेहा जामी सतगुरु नानक तई पचावी लै के सुनेहा जामी सतगुरु नानक तई पचावी साडा लै के सुनेहा जामी गुरु नानक तई पचावी लै के सुनेहा जामी लेके सुनेहा जामी गुरु नानक तई पचावी लेके सुनेहा जामी गुरु नानक तई पचावी जदो महापुरशा रिखिया ने टीम दिती है ते अगो भाई कमलिया जी कहंदे महापुरशो मैं तां घा लै घा दी पंड लैके जानी है। एक रिखी ने कला बरता दी संगत जी एक कख तो घा की पंड बना दी ढेर लग गए कहिंदे सिखा जिन्ना दिल करदा घा चुक के लै जा पर साडा सुनेहा गुरु नानक देव महाराज जी को पहुँचा दी। भाई कमलिया जी ने जिन्ना जिन्ना घा चुक होया घा की पंड बनी है तो सिर दे उत्ते चुक ली तो ढीम लैके ना करतारपुर रावी दे कोल जिथे गुरु नानक महाराज जी विराजमान है सतगुरु जी दे कोल आया घा दी पंड नूं रखिया ते जाके धन गुरु नानक देव महाराज जी नूं मत्था टेकिया। जदों मत्था टेकिया ते गुरु नानक देव महाराज जी दे दिलां दीआं जानण वाले है घट घट के अंतर की जानत भले बुरे की पीर पछाणत सतगुरु नानक देव महाराज जी कहिंदे ओ सिखा अज बड़ी छेती वापस आ गया घा लै के कितने चोरी तो नहीं चक लिया किसी का जे चोरी लिया घा तो साडिया गऊं नहीं पाना है साडा हुक्म मन कहिंदा महाराज मैं आप जी नूं सच दसूंगा मैं चोरी नहीं घा लिया पर किसी एक साधु महापुरशां की कृपा है जो संतां का नाम लिया तो गुरु नानक देव महाराज जी कहिंदे साडा सुनेहा भी फिर लैके आया कोई कहिंदा हाँ जी महाराज जदों धन गुरु नानक देव महाराज जी के चरणों के ढीम रख दिती है जदों ढीम वल महाराज जी ने देखिया तो कहिंदे भाई कमलिया जी हुण इस तरह करो भाई सधारण नूं भी बुला लैवो जिहड़ी सानूं प्रशादा भी छकाउंदा है साडे बस्तर भी धोंदा है उहनूं बुला के लैके आवो नाले इह कहिणा वे दो मंजियां दा बाण लैके आवे। ये साखी संगत जी बाबा बुढ़ा जी गुरु अंगद देव महाराज सुना रहे खडूर साहब की धरती से जदों धन बाबा बुढ़ा जी सुनाउण ते गुरु नानक देव महाराज जी कहिंदे भाई सधारण नूं बुला के लैके आ नाले बाण लैके आवे भाई सधारण ना जदों कोल गया भाई कमलिया जी भाई सधारण जी घरे अपने प्रशादा छक रहे है ते भाई कमलिया जी कहिंदे धन गुरु नानक देव महाराज जी ने आप जी बोला चलो चलीए वो कहिंदे लंगर कहिंदे लंगर छक ला पर गुरु का हुक्म नहीं है गुरु कहिंदा जदों सुनेहा मिले उदों ही आ जाए
ਜਿਵੇਂ ਦਸਵੇਂ ਪਾਤਸ਼ਾਹ ਨੇ ਭਾਈ ਜੋਗਾ ਸਿੰਘ ਨੂੰ ਸੱਦ ਲਿਆ ਪਿਸ਼ੌਰ ਦੀ ਧਰਤੀ ਤੋਂ, ਲਾਵਾਂ ਵੀ ਛੱਡ ਕੇ ਆ ਗਿਆ ਦੋ। ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਜਦੋਂ ਗੁਰੂ ਨਾਨਕ ਪ੍ਰਸ਼ਾਦਾ ਛਕ ਲਿਆ, ਭਾਈ ਸਧਾਰਨ ਜੀ ਬਾਣ ਲੈ ਕੇ ਆ ਗਏ, ਜਦੋਂ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਦਰਸ਼ਨ ਕੀਤੇ, ਤਨ ਮਨ ਹੋਏ ਨਿਹਾਲ, ਜਾਂ ਗੁਰੂ ਦੇਖਾਂ ਸਾਹਮਣੇ, ਗੁਰੂ ਨਾਨਕ ਦੇ ਮਹਾਰਾਜ ਜੀ ਦੇ ਸੰਗਤ ਜੀ ਦਰਸ਼ਨ ਕੀਤੇ, ਮੱਥਾ ਟੇਕਿਆ, ਮਹਾਰਾਜ ਕਹਿੰਦੇ ਸਧਾਰਨ ਜੀ ਆ ਗਏ, ਮਹਾਰਾਜ ਜੀ ਕੀ ਹੁਕਮ ਹੈ? ਤੇ ਧੰਨ ਗੁਰੂ ਨਾਨਕ ਦੇ ਭਾਈ ਕਮਲੀਆ ਜੀ ਕਹਿੰਦੇ ਸਧਾਰਨ ਜੀ ਰਸਤੇ ਦਾ ਵੀ ਅੱਜ ਸੰਤ ਰਿਖੀ ਮਿਲੇ ਸੀ, ਰਿਖੀਆਂ ਨੇ ਢੀਮ ਦਿੱਤੀ ਹੈ, ਤੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਆਪ ਨੂੰ ਬੁਲਾ ਲਿਆ। ਭਾਈ ਸਧਾਰਨ ਜੀ ਪੁੱਛਦੇ ਕਹਿੰਦੇ ਮਹਾਰਾਜ ਸਤਿਗੁਰੂ ਜੀ ਉਹ ਰਿਖੀ ਕੌਣ ਸੀ? ਤੇ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਕਹਿੰਦੇ ਜਿਹੜੇ ਉਹ ਰਿਖੀ ਸੀ ਨਾ, ਆਇਆ ਪਰਮਾਤਮਾ ਸੰਤਾਂ ਦਾ ਰੂਪ ਧਾਰ ਕੇ, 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 ਆਇਆ ਪਰਮਾਤਮਾ ਪਰਮਾਤਮਾ ਸੰਤਾਂ ਦਾ ਰੂਪ ਧਾਰ ਕੇ, ਕਬੀਰ ਸੇਵਾ ਕੋ ਸੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਖ ਚਕੋ ਸੰਤ ਜਪਾਵੇ ਨਾਮ। ਜਦੋਂ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਕਹਿੰਦੇ ਭਾਈ ਸਧਾਰਨ ਜੀ ਪਰਮੇਸ਼ਰ ਵਾਹਿਗੁਰੂ ਜੀ ਆਪ ਆਏ ਸੀ, ਸਾਨੂੰ ਸੁਨੇਹਾ ਆ ਗਿਆ ਅਕਾਲ ਪੁਰਖ ਵਾਹਿਗੁਰੂ ਜੀ ਦਾ, ਤੇ ਭਾਈ ਕਮਲੀਆ ਜੀ ਪੁੱਛਦੇ ਭਾਈ ਸਧਾਰਨ ਜੀ ਸੱਚੇ ਪਾਤਸ਼ਾਹ ਕਿਹੋ ਜਿਹਾ ਸੁਨੇਹਾ ਆਪ ਜੀ ਨੂੰ ਆਇਆ? ਤੇ ਮਹਾਰਾਜ ਗੁਰੂ ਨਾਨਕ ਦੇ ਮਹਾਰਾਜ ਜੀ ਕਹਿੰਦੇ ਸੇਵਾਦਾਰੋ, ਜਿਹੜਾ ਸੁਨੇਹਾ ਸਾਨੂੰ ਆਇਆ ਨਾ ਹੁਣ, ਅਸੀਂ ਰੰਗਲਾ ਜਹਾਨ ਛੱਡ ਜਾਣਾ, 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 ਜਹਾਨ ਛੱਡ ਜਾਣਾ, ਉਹ ਅਸੀਂ ਰੰਗਲਾ ਜਹਾਨ ਛੱਡ ਜਾਣਾ, ਅਸੀਂ ਰੰਗਲਾ ਜਹਾਨ ਛੱਡ ਜਾਣਾ, ਪ੍ਰਿਥੀ ਆ ਗਈ ਜੋਰਾ ਵਰਦੀ, ਚਿੱਠੀ ਆ ਗਈ ਜੋਰਾ ਵਰਦੀ, ਅਸੀਂ ਰੰਗਲਾ ਜਹਾਨ ਛੱਡ ਜਾਣਾ, ਚਿੱਠੀ ਆ ਗਈ ਜੋਰਾ ਵਰਦੀ, ਰੰਗਲਾ ਜਹਾਨ ਛੱਡ ਜਾਣਾ, ਚਿੱਠੀ ਆ ਗਈ ਜੋਰਾ ਵਰਦੀ, ਅਸੀਂ ਰੰਗਲਾ ਜਹਾਨ ਛੱਡ ਜਾਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਸਧਾਰਨ ਜੀ ਭਾਈ ਕਮਲੀਆ ਜੀ
ਅਸੀਂ ਹੁਣ ਸੱਚੀ ਦਰਗਾਹ ਦਾ ਸਾਨੂੰ ਹੁਕਮ ਆ ਗਿਆ ਸਤ ਕਰਤਾਰ ਦਾ, ਅਸੀਂ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤਾ ਨਾ, ਤੇ ਭਾਈ ਕਮਲੀਆ ਜੀ ਦੇ ਨੇਤਰਾਂ ਦੇ ਵਿੱਚੋਂ ਜਲ ਵਗਦਾ ਹੈ, ਭਾਈ ਸਧਾਰਨ ਦੇ ਨੇਤਰ ਸਜਲ ਹੋ ਗਏ। ਗੁਰੂ ਨਾਨਕ ਦੇਵ ਮਹਾਰਾਜ ਧੀਰਜ ਦਿੰਦੇ ਹੈ, ਕਹਿੰਦੇ ਜਾਓ ਥੋੜੇ ਦਿਨ ਰਹਿ ਗਏ ਹੈ, ਅਸੀਂ ਸੱਚ ਖੰਡ ਨੂੰ ਚਲੇ ਜਾਣਾ ਹੈ। ਜਿੰਨੀ ਪਰਮੇਸ਼ਰ ਵਾਹਿਗੁਰੂ ਨੂੰ ਸਾਡੀ ਡਿਊਟੀ ਲੱਗੀ ਉਹਨੂੰ ਪੂਰੀ ਕਰ ਚੱਲੇ ਹਾਂ, ਅਸੀਂ ਚਲੇ ਜਾਣਾ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਾਓ ਜਾ ਕੇ ਸਾਡੇ ਪਰਿਵਾਰ ਨੂੰ ਬੁਲਾ ਕੇ ਲੈ ਕੇ ਆਵੋ, ਪਹਿਲਾਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਜਿਹੜੀ ਜ਼ਮੀਨ ਹੈ ਜੇ ਜਗ੍ਹਾ 'ਤੇ ਸੰਸਕਾਰ ਕਰਨਾ ਹੈ, ਪਰ ਸੰਸਕਾਰ ਨਹੀਂ ਹੋਇਆ ਮਹਾਰਾਜ ਜੀ ਦਾ। ਉਹ ਗੁਰੂ ਨਾਨਕ ਦੇਵ ਮਹਾਰਾਜ ਉਹ ਜਗ੍ਹਾ ਦੇਖੀ, ਮਹਾਰਾਜ ਕਹਿੰਦੇ ਇੱਥੇ ਲੱਕੜੀ ਇੱਥੇ ਵਿਛਾਈ ਕਰਨੀ ਹੈ, ਸਭ ਕੁਛ ਸਮਝਾ ਦਿੱਤਾ ਸੇਵਾਦਾਰਾਂ ਨੂੰ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਮੰਜੀ 'ਤੇ ਬੈਠੇ, ਮਹਾਰਾਜ ਪਰਿਵਾਰ ਨੂੰ ਸੁਨੇਹਾ ਪਹੁੰਚਿਆ, ਮਾਤਾ ਸੁਲੱਖਣੀ ਜੀ ਨੂੰ ਸੁਨੇਹਾ ਪਹੁੰਚਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਮਹਾਰਾਜ ਜੀ ਦੇ ਸਾਹਿਬਜ਼ਾਦੇ ਹੈ। ਜਦੋਂ ਸਿੱਖ ਸੇਵਾਦਾਰਾਂ ਨੇ ਨਾ ਸਾਹਿਬਜ਼ਾਦਿਆਂ ਨੂੰ ਜਾ ਕੇ ਦੱਸਿਆ, ਬਾਬਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਜੀ ਨੂੰ ਕੋਲ ਬੁਲਾਇਆ, ਮਹਾਰਾਜ ਜੀ ਨੇ ਸੱਚਖੰਡ ਨੂੰ ਚਲੇ ਜਾਣਾ, ਉਹਨਾਂ ਨੇ ਹੁਕਮ ਕਰ ਦਿੱਤਾ ਸੰਗਤਾਂ ਨੂੰ, ਸਾਨੂੰ ਵੀ ਹੁਕਮ ਕੀਤਾ ਵੀ ਆਪ ਜੀ ਆਓ ਮਿਲ ਲਓ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕਹਿੰਦੇ ਇਹ ਵੀ ਰਚਨਾ ਸੀ ਗੁਰੂ ਨਾਨਕ ਸਾਹਿਬ ਦੀ, ਕਿਉਂ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤੇ ਸੁਭਾਵ ਹੈ ਨਾਨਕਾ ਸਾਈ ਗੱਲ ਚੰਗੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ ਵੀ ਮਹਾਰਾਜ ਕੱਲ੍ਹ ਤਾਂ ਠੀਕ ਠਾਕ ਸੀ, ਅਜੇ ਨਹੀਂ ਉਹਨਾਂ ਨੇ ਸੱਚਖੰਡ ਜਾਣਾ, ਸਿੱਖ ਵਾਪਸ ਆ ਗਿਆ। ਮਹਾਰਾਜ ਪੁੱਛਦੇ ਕਹਿੰਦੇ ਵੀ ਇਸ ਤਰ੍ਹਾਂ ਬਚਨ ਕੀਤਾ ਹੈ, ਅਤੇ ਮਾਤਾ ਸੁਲੱਖਣੀ ਜੀ ਨੂੰ ਜਦੋਂ ਸੁਨੇਹਾ ਮਿਲਿਆ ਨਾ, ਮਾਤਾ ਸੁਲੱਖਣੀ ਜੀ ਕੋਲ ਆ ਗਿਆ ਸੱਤਵੀਂ ਵਾਲੇ ਦਿਨ। ਜਦੋਂ ਸੰਗਤ ਜੀ ਮਾਤਾ ਸੁਲੱਖਣੀ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਨੇਤਰ ਸਜਲੇ, ਪਤਾ ਵੀ ਮਹਾਰਾਜ ਜੀ ਨੇ ਸੱਚਖੰਡ ਚਲੇ ਜਾਣਾ ਹੈ, ਕਹਿੰਦੀ ਸਤਿਗੁਰੂ ਜੀ ਦੀ ਸੱਚਖੰਡ ਜਾਣਾ ਹੈ। ਮਹਾਰਾਜ ਕਹਿੰਦੇ ਸੁਲੱਖਣੀ ਆ ਗਈ ਆ ਸਮਾਂ, ਮੇਰਾ ਸੱਚ ਖੰਡ ਜਾਣਦਾ, ਆ ਗਿਆ ਸਮਾਂ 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 ਜੀ ਮੇਰਾ ਸੱਚ ਖੰਡ ਜਾਣਦਾ, ਆ ਗਿਆ ਸਮਾਂ ਮੇਰਾ ਸੱਚ ਖੰਡ ਜਾਣਦਾ, ਸੱਚ ਖੰਡ ਜਾਣਦਾ ਹੁਣ, ਸੱਚ ਖੰਡ ਜਾਣਦਾ, ਸੱਚ ਖੰਡ ਜਾਣਦਾ ਹੁਣ, ਸੱਚ ਖੰਡ ਜਾਣਦਾ, ਸੱਚ ਖੰਡ ਜਾਣਦਾ ਹੁਣ, ਸੱਚ ਖੰਡ ਜਾਣਦਾ, ਉਹ ਸੱਚ ਖੰਡ ਜਾਣਦਾ ਹੁਣ, ਸੱਚ ਖੰਡ ਜਾਣਦਾ, ਸੱਚ ਖੰਡ ਜਾਣਦਾ ਹੁਣ, ਸੱਚ ਖੰਡ ਜਾਣਦਾ, ਸੱਚ ਖੰਡ ਜਾਣਦਾ ਹੁਣ, ਸੱਚ ਖੰਡ ਜਾਣਦਾ, ਆ ਗਿਆ ਸਮਾਈ ਮੇਰਾ ਸੱਚ ਖੰਡ ਜਾਣਦਾ, ਆ ਗਿਆ ਸਮਾਈ ਮੇਰਾ ਸੱਚ ਖੰਡ ਜਾਣਦਾ, ਸੱਚ ਖੰਡ ਜਾਣਦਾ, ਆ ਗਿਆ ਸਮਾਂ ਜੀ ਮੇਰਾ ਸੱਚ ਖੰਡ ਜਾਣਦਾ। ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਮਾਤਾ ਸੁਲੱਖਣੀ ਜੀ ਨੂੰ ਕਹਿੰਦੇ, ਸੁਲੱਖਣੀ ਜੀ ਅਸੀਂ ਨਾ ਹੁਣ ਸੱਚ ਖੰਡ ਨੂੰ ਚਲੇ ਜਾਣਾ ਹੈ। ਮਾਤਾ ਸੁਲੱਖਣੀ ਜੀ ਨੂੰ ਬਚਨ ਕੀਤੇ ਹੈ, ਤੇ ਸੰਗਤ ਜੀ ਮਾਤਾ ਸੁਲੱਖਣੀ ਜੀ ਦੇ ਨੇਤਰ ਸਜਲੇ, ਸੱਚੇ ਪਾਤਸ਼ਾਹ ਤੁਸੀਂ ਸੱਚਖੰਡ ਚਲੇ ਜਾਣਾ, ਮੈਂ ਆਪ ਜੀ ਦਾ ਵਿਛੋੜਾ ਨਹੀਂ ਚੱਲ ਸਕਦੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀ ਹੈ ਪ੍ਰਿਆ ਤੁਧ ਭਗਵੰਤਾ,
मोहे रह ना बिहावे, नींद ना आवे, बिन देखे गुर दरबार जीओ। कहिंदे सच्चे पातशाह मैं आप जी दा बछोड़ा एक घड़ी बनी चल सकदी, जे देखे सी बिछोड़ा मैनू मारना, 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 देखे सी बिछोड़ा मैनू मारना, छोड़ा मैनू मारना, ये देखे सीप छोड़ा मैनू मारना, पहला मेरी जिंद कटदा, देखे सीप छोड़ा मैनू मारना, पहला मेरी जान कटदा, देखे सीप छोड़ा मैनू मारना, देखो मेरी जान कटदा, देखे सी बिछोड़ा मैनू मारना, तो मेरी जान कटदा, देखे सी बिछोड़ा मैनू मारना, ए तो मेरी जान कटला, सी देखे सी बिछोड़ा मैनू मारना, ए तो मेरी जान कटदा। धन माता सुलखणी जी दे संगत जी, गुरु नानक दे महाराज जी नाल बचन कर रहे, माता सच्चे पातशाह आप जी दा बिछोड़ा चलना बड़ा औखा है। महाराज कहिंदे सुलखणी रोवो ना, असीं चले जाणा है सचखंड नूं। फिर संगत जी समां संगतां दा भारी कट, संगतां आई जांदियां, पता लगदा जांदा जिवें संगतां नूं हिंदू वीर सिख मुसलमान सब इकट्ठे हो जांदे आ। ਜਦੋਂ ਸੰਗਤ ਦੀ ਕੀਰਤਨ ਹੋ ਰਿਹਾ, ਕਿਤੇ ਲੋ ਲੰਗਰ ਚੱਲ ਰਿਹਾ, ਮਹਾਰਾਜ ਜੀ ਦਾ ਭੰਡਾਰਾ ਚੱਲ ਰਿਹਾ, ਜਿਵੇਂ ਹੁਣ ਸੰਤਾਂ ਦੇ ਸਥਾਨ 'ਤੇ ਚੱਲ, ਕਿਸੇ ਚੀਜ਼ ਦੀ ਤੋਟ ਨਹੀਂ ਹੈ, ਸਭ ਕਿਰਪਾ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ। ਜਦੋਂ ਸੰਗਤਾਂ ਦੂਰੋਂ ਦੂਰੋਂ ਆਉਣ, ਫਿਰ ਸੰਗਤ ਜੀ ਸਿੱਖ ਸੇਵਾਦਾਰ ਗੁਰੂ ਨਾਨਕ ਦੇ ਮਹਾਰਾਜ ਫਿਰ ਸੁਨੇ ਆਪਣੇ ਸਾਹਿਬਜ਼ਾਦੇ ਨੂੰ ਭੇਜ ਦਿੱਤਾ ਹੈ, ਵੀ ਜਾਵੋ ਜਾ ਕੇ ਸਾਡੇ ਸਾਹਿਬਜ਼ਾਦੇ ਨੂੰ ਬੁਲਾਵੋ, ਅਸੀਂ ਕੱਲ੍ਹ ਨੂੰ ਦਸਵੀਂ ਵਾਲੇ ਦਿਨ ਸੱਚਖੰਡ ਨੂੰ ਚਲੇ ਜਾਣਾ ਹੈ। ਫਿਰ ਸੇਵਾਦਾਰ ਗਏ, ਪਰ ਬਾਬਾ ਸਾਹਿਬਜ਼ਾਦੇ ਨਹੀਂ ਆਏ, ਅਤੇ ਸੰਗਤ ਜੀ ਜਿਹੜੀ ਜਗ੍ਹਾ ਮਹਾਰਾਜ ਚੁਣੀ ਸੀ ਨਾ, ਮਹਾਰਾਜ ਕਹਿੰਦੇ ਚਾਦਰਾਂ ਤਾਣੋ, ਜਦੋਂ ਚਾਦਰਾਂ ਤਾਣੀਆਂ ਗੁਰੂ ਨਾਨਕ ਦੇ ਮਹਾਰਾਜ ਜੀ ਉਸ ਜਗ੍ਹਾ ਦੇ ਉੱਪਰ ਜਾ ਕੇ ਚਿੱਟੀ ਚਾਦਰ ਤਾਣ ਕੇ ਮਹਾਰਾਜ ਲੇਟ ਗਏ ਹੈ, ਅਤੇ ਸਾਧ ਸੰਗਤ ਜੇ ਪਤਾ ਉਦੋਂ ਲੱਗਾ ਜਦੋਂ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਉਸ ਰੱਬ ਦੇ ਨਾਲ ਇੱਕ ਮਿਕ ਹੋ ਗਏ, ਉਹ ਛੱਡ ਕੇ ਦੇਸ ਬਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ ਬਗਾਨਾ ਆਪਣੇ ਘਰ ਚੱਲੀਏ, ਉਹ ਛੱਡ ਕੇ ਦੇਸ ਬਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ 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 ਬਗਾਨਾ ਆਪਣੇ ਘਰ ਚੱਲੀਏ, ਉਹ ਛੱਡ ਕੇ ਦੇਸ਼ ਬਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬਗਾਨਾ ਆਪਣੇ ਘਰ ਚੱਲੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਉਸ ਪਰਮੇਸ਼ਰ ਵਾਹਿਗੁਰੂ ਦੇ ਵਿੱਚ ਲੀਨ ਹੋ ਗਏ, ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ, ਜੋਤੀ ਜੋਤਰ ਰੀ ਸੁਪੂਰਨ ਥੀਆ ਰਾਮ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਸੱਚਖੰਡ ਜਾਪ ਰਾਜੇ ਮਹਾਰਾਜ ਜੀ ਨੂੰ ਸੰਗਤ ਜੀ, 33 ਗੁਰ ਦੇਵਤਾ, 9 ਗੁਰ ਦੇਵੀ, 9 ਨਾਚ 84 ਸਿੱਭ, ਸਾਰੇ ਮਹਾਂਪੁਰਸ਼ ਲੈਣ ਵਾਸਤੇ ਅਕਾਲ ਪੁਰਖ ਆਪ ਆਇਆ ਲੈਣ,
गुरु नानक देव महाराज जी नूं। ये साखी बाबा बुढ़ा जी गुरु अंगद देव महाराज सुना रहे खड़ू साहब की धरती से। जदों संगत जी महाराज सचखंड दे विच जा बराजे ते साहबजादियां नूं पता लगा धन बाबा श्री चंद महाराज जी नूं, धन बाबा लक्ष्मी दास जी नूं पता लगा, साहबजादे भी आए ते सचमुच ही गुरु नानक साहब जी सचखंड नूं बयाना कर गए है। ते गुरु नानक देव महाराज जिथे मंजी दे उत्ते पए, महाराज जी दे कोल आके ना चरण फड़ लै गुरु नानक साहब जी दे, दोनों साहबजादे रोंदे है, नाले रोण नाले अरदास कर, सच्चे पिता जी थानू सत करतार दा वाहता, तुसी सचखंड चल गए साडे नाल, चार घड़ियां गल्लां कर लो। जदों गुरु नानक देव महाराज जी अगे सत करतार दा वाहता पा दिता साहबजादियां ने, ते गुरु नानक देव महाराज जी एक छिन दे विच सचखंड दे विचों आ गए। सचखंड चो जदों गुरु नानक महाराज जी आए, प्यारे जी लाला दी पकार सुन के, मेरे प्यारे पुत्ता दी पकार सुन के, मेरे प्यारे लाला दी पकार सुन के, मेरे प्यारे लाला दी पकार सुन के, प्यारे लाला दी पुकार सुन गे, मेरे प्यारे लाला दी पुकार सुन गे, सचखंड जो गुरु जी आप आ गए, लाला दी पुकार सुन गे, सचखंड जो गुरु जी आप आ गए, लाला दी पुकार सुन, सचखंड चो गुरु जी आप आ गए, लाला दी पुकार सुन के, ओ सचखंड चो गुरु जी आप आ गए, लाला दी पुकार सुन के, धन गुरु नानक देव महाराज जी एक छिन दे विच सचखंड दे विचों आए है। कई लोग कहिंदे गुरु नानक देव महाराज जी दे साहबजादे ने कहा नहीं मनिया, संगत जी जे कहा नाम आ गुरु नानक देव मारे पकार सुन के सचखंड दे विचों आ गए। जदों महाराज उठ के मंजी दे बैठे गुरु नानक साहब जी, महाराज कहिंदे साहबजादे करो बचन, अज तुसी चार घड़ियां दा समा मेरे कोल मंगिया है, जे कुसी तुसी अज मंग लैंदे ना सत करता ते मैं चार युग भी रह जाणा सी, इह लिखिया होया सब कुछ बाले वाली साखी दे विच। पर जो परमात्मा वाहेगुरु की मौज है, चार घड़िया का समा करो बचन तुसी, ते धन बाबा श्री चंद जी महाराज लक्ष्मी दास जी दोनों साहबजादे धन गुरु नानक देव महाराज जी के हाथ जोड़ लै, सच्चे पिता सतगुरु जी तुसी जिहड़ी गुरता गद्दी दे भाई लैणा जी नूं अपने अंग नाल ला के अंगत का रूप दे के उन्हां नूं दे दित्ती गद्दी, साडा लोग माण सत्कार करनगे। ते धन गुरु नानक देव महाराज जी जवाब दिंदे कहिंदे साहबजादियो तुसी तां मेरे साहबजादे है, जिहड़े गुरु पीर संसार दे विच साधु संत आउंदे है, जिवें महापुरश बैठे साडे संत जन, इन्हां दे जिहड़े कुकर भी है ना उन्हां दी भी सेवा हुंदी है संसार दे विच। गुरु नानक देव महाराज जी कहिंदे जिहड़े गुरु पीरां दी सेवा करदे सेवादार, ਭਾਵੇਂ ਉਹਨਾਂ ਦਾ ਨਾਮ ਨਾ ਵੀ ਜਪਿਆ ਹੋਵੇ, ਕਿਤੇ ਸੰਤਾਂ ਦੇ ਹੁਕਮ ਦੇ ਵਿੱਚ ਰਹਿ ਕੇ ਜੀਵਨ ਆਪਣਾ ਸਾਰਾ ਗੁਜ਼ਾਰ ਦੇਣ ਅਤੇ ਗੁਰੂ ਦੇ ਲੇਖੇ ਦੇ ਵਿੱਚ ਲਾ ਦੇਣ। ਅਤੇ ਸੰਗਤ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਕਰ ਰਹੇ, ਇਹਨਾਂ ਦੇ ਸੇਵਾਦਾਰਾਂ ਦੀ ਵੀ ਮਾਨਤਾ ਹੁੰਦੀ ਹੈ। ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਤੁਸੀਂ ਤਾਂ ਮੇਰੇ ਸਾਹਿਬਜ਼ਾਦੇ ਹੈ, ਸਾਹਿਬਜ਼ਾਦੇ ਹੋ, ਸਾਡਾ ਲੋਕ ਮਾਣ ਸਤਿਕਾਰ ਕਰਨਗੇ, ਜਿਹੜੇ ਮੈਨੂੰ ਲੋਕ ਮੰਨਣਗੇ ਉਹ ਤੁਹਾਡਾ ਵੀ ਸਤਿਕਾਰ ਕਰਨਗੇ। ਪਰ ਹੰਕਾਰ ਨਹੀਂ ਕਰਨਾ, ਅਕਾਲ ਪੁਰਖ ਦਾ ਸੱਚਾ ਉਪਦੇਸ਼ ਦੇਣਾ, ਸਤਨਾਮ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣਾ, ਕਿਉਂ ਕਲਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ, ਕੱਲ ਤਾਰਨ ਗੁਰੂ ਨਾਨਕ ਆਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ ਨੂੰ ਉਪਦੇਸ਼ ਦਿੱਤਾ,
ਤੇ ਚਿੰਤਾ ਨਹੀਂ ਕਰਨੀ। ਸੋ ਕਰਤਾ ਚਿੰਤਾ ਕਰੇ ਜਿਨ ਪਾਇਆ ਜਗ। ਸਾਹਿਬਜ਼ਾਦਿਓ ਸੰਸਾਰ ਦੇ ਵਿੱਚ ਆਪ ਜੀ ਦਾ ਬਹੁਤ ਮਾਣ ਸਤਿਕਾਰ ਵਧੂਗਾ, ਆਪ ਜੀ ਦੀ ਸੰਪਰਦਾ ਚੱਲਣੀ ਹੈ। ਤੇ ਬਾਬਾ ਸ਼੍ਰੀ ਚੰਦ ਮਹਾਰਾਜ ਥੋੜ੍ਹੀ ਭਗਦੀ ਕਿਤੇ ਚਾਰ ਯੋਜਨਾ ਬਾਹਰ ਲੰਬੀ ਕਰਤੀ ਜਿਹੜਾ ਬਾਬਾ ਨਾਨਕ ਦੀ ਧਰਤੀ ਤੇ ਇਸ ਪਾਸੇ ਨੂੰ ਨਹੀਂ ਆਪਾਂ ਜਾਣਾ ਹੈ ਤੇ ਚਾਰ ਯੋਜਨਾ ਬਾਹਰ ਕੋਲ ਲੰਬੀ ਕੀਤੀ। ਜੇ ਇਤਿਹਾਸ ਸੁਣਾਉਣ ਲੱਗੇ ਇੱਕ ਘੰਟਾ ਹੋਰ ਲੱਗ ਜੂਗਾ, ਸਮਾਂ ਬਿਲਕੁਲ ਪੂਰਾ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਸਾਰੀ ਸਮਾਪਤੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਬੱਚਿਆਂ ਦੀ ਅਰਦਾਸ ਸੁਣ ਕੇ ਮਹਾਰਾਜ ਜੀ ਨੇ ਵਰ ਦਿੱਤੇ ਬਾਬਾ ਸ਼੍ਰੀ ਚੰਦ ਮਹਾਰਾਜ ਲਖਮੀ ਦਾਸ ਜੀ ਨੂੰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਚਾਰ ਘੜੀਆਂ ਦਾ ਸਮਾਂ ਬਤੀਤ ਕਰਕੇ ਮਹਾਰਾਜ ਸੱਚਖੰਡ ਵਿੱਚ ਜਾ ਬਰਾਜੇ ਅਤੇ ਸੰਗਤਾਂ ਰੋਂਦੀਆਂ ਹੈ, ਨਾਲੇ ਗੁਰੂ ਨਾਨਕ ਦੇ ਬਰਲਾਪ ਹੁੰਦਾ ਹੈ, ਸੰਗਤਾਂ ਦੂਰ ਭਾਰੀ ਇਕੱਠ ਹੈ। ਉਧਰ ਪਠਾਨ ਵੀ ਆ ਗਏ, ਮੁਸਲਮਾਨ ਹਿੰਦੂ, ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸੰਸਕਾਰ ਕਰਾਂਗੇ, ਸਾਡਾ ਗੁਰੂ ਹੈ। ਸਿੱਖ ਕਹਿੰਦੇ, ਮੁਸਲਮਾਨ ਕਹਿੰਦੇ ਸਾਡਾ ਪੀਰ ਹੈ, ਅਸੀਂ ਸੰਸਕਾਰ ਨਹੀਂ ਕਰਨਾ, ਉਹਨਾਂ ਨੂੰ ਦਫਨਾਵਾਂਗੇ ਕਬਰ ਦੇ ਵਿੱਚ। ਜਦੋਂ ਆਪਸ ਵਿੱਚ ਝਗੜਾ ਵੱਧ ਕੇ ਵੱਧਦਾ ਚਲੀ ਜਾਂਦਾ ਹੈ, ਤਾਂ ਕੋਈ ਲੋਕ ਭਲੇ ਲੋਕ ਕਹਿੰਦੇ ਜਾ ਕੇ ਦੇਖੋ ਤੁਸੀਂ ਗੁਰੂ ਨਾਨਕ ਸਾਹਿਬ ਜੀ ਹੈਗੇ ਹੈ। ਜਦੋਂ ਉਸ ਜਗ੍ਹਾ 'ਤੇ ਗਏ ਗੁਰੂ ਨਾਨਕ ਦੇਵ ਮਹਾਰਾਜ ਜੀ ਸਣੇ ਦੇਹ ਸੱਚਖੰਡ ਨੂੰ ਚੱਲ ਗਿਆ ਗੁਰੂ ਨਾਨਕ ਸਾਹਿਬ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਣੇ ਦੇਹ ਸੱਚਖੰਡ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਗਏ ਸੰਗਤ ਜੀ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੋਰ ਵੀ ਗਏ ਮਹਾਰਾਜ, ਇੱਕ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਰਾਵੀ ਵਿੱਚ ਚੁੱਭੀ ਮਾਰੀ, ਸਣੇ ਦੇਹ ਸੱਚਖੰਡ ਨੂੰ ਚੱਲ ਗਏ ਗੁਰੂ ਅਰਜਨ ਦੇਵ ਮਹਾਰਾਜ। ਉਹਨਾਂ ਤੋਂ ਬਾਅਦ ਧੰਨ ਮਾਤਾ ਗੰਗਾ ਜੀ, ਬਾਬੇ ਬਕਾਲੇ ਦੀ ਧਰਤੀ 'ਤੇ ਬਵਾਣ ਛੇਵੇਂ ਪਾਤਸ਼ਾਹ ਨੇ ਬਣਾਇਆ ਨਾ ਮਾਤਾ ਗੰਗਾ ਜੀ ਵਾਸਤੇ, ਬਿਆਸਾ ਦਰਿਆ ਦੇ ਜਲ ਪ੍ਰਵਾਹ ਕਰਨ ਲੱਗੇ ਅਤੇ ਸਣੇ ਦੇਹ ਮਾਤਾ ਗੰਗਾ ਜੀ ਸੱਚਖੰਡ ਚੱਲ ਗਏ। ਉਸ ਤੋਂ ਬਾਅਦ ਧੰਨ ਗੁਰੂ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ, ਜਿਨ੍ਹਾਂ ਦੀ ਵਡਿਆਈ ਭਾਈ ਨੰਦ ਲਾਲ ਗੋਆ ਜੀ ਲਿਖਦੇ, ਕਹਿੰਦੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨ ਸ਼ਾਹ ਗੁਰੂ ਗੋਬਿੰਦ ਸਿੰਘ, ਦਸਵੇਂ ਪਾਤਸ਼ਾਹ ਹਜ਼ੂਰ ਸਾਹਿਬ ਦੀ ਧਰਤੀ ਤੋਂ ਮਹਾਰਾਜ ਸਣੇ ਦੇਹ ਸੱਚਖੰਡ ਨੂੰ ਗਏ ਹੈ। ਉਹਨਾਂ ਤੋਂ ਬਾਅਦ ਇੱਕ ਸਿੱਖ ਹੋਇਆ ਮਾਝੇ ਦੀ ਧਰਤੀ ਦਾ ਬਾਬਾ ਹਦਾਲ ਜੀ। ਬਾਬਾ ਹਦਾਲ ਜੀ ਬਾਈ ਮੰਜੀਆਂ ਦੇ ਵਿੱਚੋਂ ਹੈ, ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਈ ਮੰਜੀਆਂ ਥਾਪੀਆਂ ਸੀ। ਬਾਬਾ ਹਦਾਲ ਜੀ ਵੀ ਸਣੇ ਦੇਹ ਸੱਚਖੰਡ ਨੂੰ ਗਏ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਸੱਚਖੰਡ ਸੰਗਤਾਂ ਫਿਰ ਫੈਸਲਾ ਹੋਇਆ, ਸਿੱਖ ਕਹਿੰਦੇ ਇਸ ਤਰ੍ਹਾਂ ਕਰੋ, ਇੱਕ ਚਾਦਰ ਬਚੀ ਹੈ, ਅੱਧੀ ਚਾਦਰ ਪਾੜ ਲੈਂਦੀ ਹੈ, ਸਮਝੌਤਾ ਫੈਸਲਾ ਕੀਤਾ ਹੈ। ਅੱਧੀ ਚਾਦਰ ਜਿਹੜੇ ਮੁਸਲਮਾਨ ਪੀਰ ਮਹਾਂਪੁਰਸ਼ ਹੈ ਉਹਨਾਂ ਨੇ ਉਹਨਾਂ ਨੂੰ ਦਫਨਾ ਦਿੱਤਾ ਹੈ, ਜਿਹੜੀ ਅੱਧੀ ਚਾਦਰ ਸੀ ਸਿੱਖ ਧਰਮ ਦੇ ਲੋਕਾਂ ਨੇ ਉਹਦਾ ਬਵਾਨ ਬਣਾ ਕੇ ਉਹਦਾ ਸੰਸਕਾਰ ਕਰ ਦਿੱਤਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਣੇ ਦੇਹ ਸੰਗਤ ਜੀ ਸੱਚਖੰਡ ਨੂੰ ਗਏ ਹੈ। ਬਾਬਾ ਸ਼੍ਰੀ ਚੰਦ ਜੀ ਵੀ ਸਣੇ ਦੇਹ ਗਏ ਹੈ। ਇੰਨਾ ਤਾਂ ਇਤਿਹਾਸ ਆ ਜੂ ਵੀ ਚੰਬੇ ਦੀ ਨਦੀ ਨੂੰ ਪਾਰ ਕੀਤਾ, ਮੁੜ ਕੇ ਬਾਬਾ ਸ਼੍ਰੀ ਅਲੋਪੇ ਹੋ ਗਏ, ਸਣੇ ਦੇਹ ਬਾਬਾ ਸ਼੍ਰੀ ਚੰਦ ਵੀ ਸੱਚਖੰਡ ਨੂੰ ਗਏ। ਕਿੱਡੀ ਵੱਡੀ ਤਾਕਤ ਹੋਣੀ ਬਾਬਾ ਸ਼੍ਰੀ ਚੰਦ ਜੀ। ਸੰਗਤ ਜੀ ਹੁਣ ਬਹੁਤਾ ਸਮਾਂ ਨਾ ਲਈਏ, ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਆਪ ਰਸਨਾ 'ਤੇ ਵੱਸ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਡਿਆਈ ਕਰਵਾਈ ਹੈ। ਗਲਾ ਤਾਂ ਠੀਕ ਨਹੀਂ ਸੀ ਪਰ ਮਹਾਰਾਜ ਨੇ ਆਪੇ ਕਿਰਪਾ ਕਰ ਦਿੱਤੀ। ਅਤੇ ਸੰਗਤ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਿਨ ਰਾਤ ਆਪਾਂ ਗੁਣ ਗਾਉਣੇ ਆ, ਕਿਉਂ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਓ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇੱਕ ਬੇਨਤੀ ਸੰਗਤ ਨੂੰ ਕਰਕੇ ਆਪਾਂ ਖਿਮਾ ਮੰਗ ਲੈਣੀ। ਸੰਗਤ ਜੀ ਜਿੱਥੇ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਪਾਂ ਦਿਨ ਦਾ ਸਤਿਕਾਰ ਕਰਨਾ ਹੈ, ਉਹ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਜੀ ਦੇ ਹਰ ਰੋਜ਼ ਦਰਸ਼ਨ ਕਰਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਹੈ। ਜਦੋਂ ਗੁਰ ਮਹਾਰਾਜ ਸੱਚ ਕਹੇ ਵੀ ਗੁਰਦੁਆਰਾ ਸਾਹਿਬ ਆਉਣਾ ਹੈ, ਧਰਮ ਦੀ ਕਿਰਤ ਕਰਨੀ, ਜੇ ਕਿਰਤ ਮਹਾਰਾਜ ਨੇ 18 ਸਾਲ ਪਾਇਆ, ਸਾਡੇ ਪੀਰ ਪੈਗੰਬਰਾਂ ਨੇ ਕੰਮ ਕੀਤਾ, ਆਪਾਂ ਵੀ ਕੰਮ ਕਰਨਾ ਹੈ, ਕਿਰਤ ਕਰਨੀ ਹੈ, ਵੰਡ ਕੇ ਛਕਣਾ, ਇਹ ਉਪਦੇਸ਼ ਹੈ ਸਤਿਗੁਰਾਂ ਦਾ। ਪਰ ਸੰਗਤ ਜੀ ਸਾਧੂ ਸੰਤਾਂ ਦੀ ਸੰਗਤ ਵੀ ਕਰਨੀ, ਜਿਹੜੇ ਨਾਮ ਚ ਪਾਉਂਦੇ, ਜਿਹਨਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ, ਜਿਹੜੇ ਨਾਮ ਜਪਦੇ ਉਹਨਾਂ ਦੀ ਸੰਗਤ ਪਖੰਡੀ ਬਥੇਰੇ ਤੁਰੇ ਫਿਰਦੇ ਆ।
ਉਹੀ ਮਹਾਂਪੁਰਸ਼ ਹੈ ਜਿਹੜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨ। ਦੇਖੋ ਮਹਾਂਪੁਰਸ਼ ਨੇ ਕਿੱਡਾ ਉਪਰਾਲਾ ਕੀਤਾ, 15 ਕੰਡ ਪੰਡ ਸਾਹਿਬ ਦੇ ਭੋਗ ਪੈ ਜਾ ਸੰਗਤ ਦੇ ਭਲੇ ਵਾਸਤੇ। ਤੇ ਸੰਗਤ ਜੀ ਇਹ ਬੇਨਤੀ ਆ ਜਿਹੜੀ ਹੁਣ ਬੇਨਤੀ ਕਰਨੀ ਇਹ ਵੀ ਧਿਆਨ ਨਾਲ ਸੁਣਨੀ ਹੈ। ਜਿਹੜੇ ਸਿਆਣੇ ਮਾਤਾ ਪਿਤਾ ਬਜ਼ੁਰਗ ਬੈਠੇ ਸਾਡੇ ਘਰਾਂ ਦੇ ਵਿੱਚ ਉਹਨਾਂ ਦੀ ਸੇਵਾ ਸੰਭਾਲ ਵੀ ਕਰਨੀ ਹੈ, ਕਿਉਂ ਗੁਰਬਾਣੀ ਦੇ ਵਿੱਚ ਮਾਤਾ ਜੀ ਦਾ ਨਾਮ ਪਹਿਲਾਂ ਆਇਆ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਸਮਝ ਲਓ ਫਿਰ ਤੁਸੀਂ ਰੱਬ ਦੀ ਸੇਵਾ ਕਰ ਲਈ। ਮਾਤਾ ਦੇ ਤਾਂ ਜੇ ਆਪਾਂ ਦਰਸ਼ਨ ਵੀ ਕਰ ਲਈਏ, ਮੁਸਲਮਾਨ ਮਾਤਾ ਮਾਂ ਦੇ ਦਰਸ਼ਨ ਸਵੇਰੇ ਉੱਠ ਕੇ ਕਰ ਲਈਏ ਫਿਰ ਰੱਬ ਦੇ ਦਰਸ਼ਨ ਹੋ ਜਾਂਦੇ। ਇੱਕ ਕਵੀ ਲਿਖਦਾ, ਮਾਂ ਵਰਗਾ ਕਲ ਛਾਵਾਂ ਬੂਟਾ ਜੱਗ ਤੇ ਨਜ਼ਰ ਨਹੀਂ ਆਇਆ, ਮਾਂ ਦੀ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਇਆ। ਇੱਕੋ ਧਾਰਨਾ ਪੜ੍ਹਨੀ ਹੈ ਤੇ ਕਰ ਦਈਏ ਫਿਰ ਸਮਾਪਤ। ਜਦੋਂ ਤੁਰ ਜਾਂਦੇ ਨੇ ਮਾਪੇ ਦੁਨੀਆ ਸੁਣੀ ਸੁਣੀ ਜਾਪੇ, ਤੁਰ ਜਾਂਦੇ ਨੇ ਮਾਪੇ ਦੁਨੀਆ ਸੁਣੀ ਸੁਣੀ ਜਾਪੇ, ਤੁਰ ਜਾਂਦੇ ਜਦ ਮਾਪੇ ਦੁਨੀਆ ਸੁਣੀ ਸੁਣੀ ਜਾਪੇ, ਤੁਰ ਜਾਂਦੇ ਜਦ ਮਾਪੇ ਦੁਨੀਆ ਸੁਣੀ, ਤੁਰ ਜਾਂਦੇ ਜਦ ਮਾਪੇ ਸੁਣੀ ਜਾਪੇ, ਤੁਰ ਜਾਂਦੇ ਜਦ ਮਾਪੇ ਦੁਨੀਆ ਸੁਣੀ ਸੁਣੀ ਜਾਪੇ। ਮਾਪਿਆਂ ਦੀ ਜੀ ਤੁਸੀਂ ਸੇਵਾ ਕਰ ਲਓ, ਮਾਪਿਆਂ ਦੀ ਜੀ ਤੁਸੀਂ ਸੇਵਾ ਕਰ ਲਓ, ਮਾਪਿਆਂ ਦੀ ਜੀ ਤੁਸੀਂ ਸੇਵਾ ਕਰ ਲਓ, ਓ ਮਾਪਿਆਂ ਦੀ ਜੀ ਤੁਸੀਂ ਸੇਵਾ ਕਰ ਲਓ, ਮਾਪਿਆਂ ਦੀ ਜੀ ਤੁਸੀਂ ਸੇਵਾ ਕਰ ਲਓ, ਮਾਪਿਆਂ ਦੀ ਜੀ ਤੁਸੀਂ ਸੇਵਾ ਕਰ ਲਓ। ਸਦਾਨੀ ਜਹਾਨ ਉੱਤੇ ਰਹਿੰਦੇ, ਮਾਪਿਆਂ ਦੀ ਸੇਵਾ ਕਰ ਲਓ, ਓ ਮਾਪੇ ਸਦਾਨੀ ਜਹਾਨ ਉੱਤੇ ਰਹਿੰਦੇ, ਮਾਪਿਆਂ ਦੀ ਸੇਵਾ ਕਰ ਲਓ। ਸੰਗਤ ਜੀ ਮਾਤਾ ਪਿਤਾ ਦੀ ਸੇਵਾ ਕਰੋ ਤੇ ਧੀਆਂ ਦਾ ਸਤਿਕਾਰ ਕਰੋ। ਜਿਹਨਾਂ ਧੀਆਂ ਭਰੂਣ ਹੱਤਿਆ ਲੋਕ ਕਰੀ ਜਾਂਦੇ ਨਾ, ਇਹ ਧੀਆਂ ਨੇ ਸੰਗਤ ਜੀ ਆ ਕੇ ਬਜ਼ੁਰਗ ਮਾਤਾ ਪਿਤਾ ਜੀ ਸਹੁਰੇ ਪਰਿਵਾਰ 'ਚ ਆ ਕੇ ਸੇਵਾ ਕਰ ਜਾਂਦੀਆਂ। ਅਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਧੀ ਨੂੰ ਤਾਂ ਮਾਰਨਾ ਤਾਂ ਇੱਕ ਪਾਸੇ, ਫਿੱਕਾ ਬਚਮ ਨਹੀਂ ਬੋਲਣਾ। ਸੋ ਕਿਉਂ ਮੰਦਾ ਆਖੀਐ ਜਿਤ ਜੰਮੇ ਰਜਾਨ। ਇੱਥੇ ਸੰਗਤ ਜੀ ਸਮਾਪਤੀ ਹੈ। ਮਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟ ਕੋਟ ਧੰਨਵਾਦ। ਰੱਬ ਦੇ ਪਿਆਰੇ ਸੰਤ ਮਹਾਂਪੁਰਸ਼ ਬੈਠੇ ਇਹਨਾਂ ਦਾ ਕੋਟ ਕੋਟ ਧੰਨਵਾਦ ਹੈ। ਇਹਨਾਂ ਮਹਾਂਪੁਰਸ਼ਾਂ ਨੂੰ ਨਮਸਕਾਰ ਜੱਥੇ ਦੀ ਸਾਰੇ ਦੀ। ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਸਾਡੇ ਕੋਲ ਗਲਤੀਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਜੀ ਕਿਰਪਾ ਕਰ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਸ਼ਮੀਰ ਅਪਾਵੋ ਡੁੱਬਦੇ ਪੱਥਰ ਤਾਰੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।